ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ ਦੇ। ਅਤੇ ਹੁਣ ਜਿਹੜਾ ਟਾਈਮ ਹੈ ਜੀ, ਇਹ 3:30 ਦਾ ਟਾਈਮ ਹੈ, ਤਕਰੀਬਨ 3:45 ਹੋਏ ਹੋਣਗੇ। ਬਸ ਇੰਨਾ ਤਾਂ ਪਤਾ ਨਹੀਂ ਮੈਨੂੰ ਐਗਜ਼ੈਕਟ, ਮੈਂ ਟਾਈਮ ਪੀਸ 'ਤੇ ਟਾਈਮ ਨਹੀਂ ਦੇਖਿਆ ਸੀ। ਅਤੇ ਇੱਧਰ ਹਰਫ ਕਹਿੰਦਾ ਨਾ ਮੰਮਾ ਮੈਨੂੰ ਭੁੱਖ ਲੱਗੀ ਹੈ। ਅਤੇ ਮੈਂ ਰੋਟੀਆਂ ਗਰਮ ਕਰਕੇ, ਪਹਿਲਾਂ ਨਾ ਹਰਫ ਨੇ ਡੱਬੇ 'ਚੋਂ ਆਪੇ ਰੋਟੀ ਚੱਕ ਲਈ। ਮੈਂ ਨਾ ਦੂਜੇ ਚੈਨਲ ਵਾਸਤੇ ਵੀਡੀਓ ਸ਼ੂਟ ਕਰੀ ਜਾਂਦੀ ਸੀ, ਫਿਰ ਮੈਂ ਨੀਰਾ ਪਾਉਣਾ ਸੀ। ਅਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਵੀਡੀਓ ਸ਼ੂਟ ਕਰਕੇ ਐਡਿਟ ਕਰਕੇ ਉਹ ਚੈਨਲ 'ਤੇ ਮੈਂ ਵੀਡੀਓ ਹੈ ਜਿਹੜੀ 4 ਵਜੇ ਤੱਕ ਪਾਉਣੀ ਹੁੰਦੀ ਆ। ਉੱਥੇ ਜਿਹੜਾ ਮੈਂ ਮੇਕਅਪ ਕਰੀ ਬੈਠੀ ਹਾਂ, ਸਿੰਪਲ ਮੇਕਅਪ ਦੀ ਲੁੱਕ ਹੈ ਜਿਹੜੀ ਮੈਂ ਕ੍ਰੀਏਟ ਕਰਕੇ ਅਤੇ ਉੱਥੇ ਉਹ ਵੀਡੀਓ ਅਪਲੋਡ ਕੀਤੀ ਆ 4 ਵਜੇ। ਮਤਲਬ 4 ਸਵਾ 4 ਦਾ ਟਾਈਮ ਮੈਨੂੰ ਹੋ ਹੀ ਗਿਆ ਸੀ ਅਪਲੋਡ ਕਰਦੀ ਨੂੰ। ਅਤੇ ਉਸ ਤੋਂ ਬਾਅਦ ਹਰਫ ਨੇ ਰੋਟੀ ਚੱਕ ਲਈ ਅਤੇ ਮੈਂ ਕਿਹਾ ਨਹੀਂ ਹਰਫ, ਰੁੱਖੀ ਰੋਟੀ ਨਹੀਂ ਖਾਣੀ ਪੁੱਤ। ਆਪੇ ਕਹਿੰਦਾ ਮੰਮਾ ਭੁੱਖ ਲੱਗੀ ਆ। ਮੈਂ ਕਿਹਾ ਮੈਂ ਗਰਮ ਕਰਕੇ ਇਹਨੂੰ ਚੂਰੀ ਕੁੱਟ ਦਿੰਦੀ ਹਾਂ। ਅਤੇ ਮੈਂ ਰੋਟੀਆਂ ਗਰਮ ਕਰਕੇ ਨਾ ਇੱਧਰ ਚੂਰੀ ਕੁੱਟਦੀ ਸੀ। ਹਰਫ ਦੇ ਪਾਪਾ ਥੋੜ੍ਹਾ ਜਿਹਾ ਕੰਮ ਸੀ, ਉਹਨਾਂ ਨੂੰ ਸ਼ਹਿਰ ਚਲੇ ਗਏ ਸੀ ਆਪਣੇ ਫਰੈਂਡ ਨਾਲ, ਅਤੇ ਕੁਛ ਸਮਾਨ ਲੈ ਕੇ ਆਉਣਾ ਸੀ, ਘਰ ਦਾ ਸੌਦਾ ਪੱਤਾ ਲੈ ਕੇ ਆਉਣਾ ਸੀ, ਇਸ ਕਰਕੇ ਉਹ ਚਲੇ ਗਏ ਸੀਗੇ। ਅਤੇ ਫਿਰ ਜੇ ਉਹ ਘਰੇ ਹੁੰਦੇ ਤਾਂ ਹਰਫ ਨੂੰ ਦੁਕਾਨ ਤੋਂ ਵੀ ਕੁਛ ਨਾ ਕੁਛ ਦਵਾ ਲਿਆਉਂਦੇ, ਜਦੋਂ ਹਰਫ ਨੂੰ ਇਸ ਤਰ੍ਹਾਂ ਵੀ ਭੁੱਖ ਲੱਗੀ ਹੁੰਦੀ ਹੈ ਸ਼ਾਮ ਜੇ ਨੂੰ। ਅਤੇ ਵੈਸੇ ਊਂ ਤਾਂ ਮੈਂ ਥੋੜ੍ਹਾ ਜਿਹਾ ਟਾਲਾ ਹੀ ਮਾਰਦੀ ਹੁੰਦੀ ਹਾਂ ਵੀ ਇਹ ਦੁਕਾਨ ਦੀ ਚੀਜ਼ ਨਾ ਖਾਵੇ, ਪਰ ਕਈ ਵਾਰ ਮੇਰੇ ਨਹੀਂ ਆਖੇ ਲੱਗਦਾ, ਫਿਰ ਦੁਕਾਨ ਤੋਂ ਕੁਛ ਨਾ ਕੁਛ ਲੈ ਆਉਂਦਾ। ਅਤੇ ਹੁਣ ਮੈਂ ਰੋਟੀਆਂ ਪਈਆਂ ਸੀਗੀਆਂ ਸੁਬਾਹ ਵਾਲੀਆਂ ਵਧੀਆ, ਅਤੇ ਮੈਂ ਗਰਮ ਕਰਕੇ ਨਾ ਰੋਟੀਆਂ ਨੂੰ ਅਤੇ ਇਹਨੂੰ ਚੂਰੀ ਕੁੱਟ ਕੇ ਦਿੰਦੀ ਸੀ। ਅਤੇ ਉਹ ਮਤਲਬ ਚੂਰੀ ਕੁੱਟਦੇ ਮੇਰਾ ਵੀ ਦਿਲ ਕਰ ਆਇਆ ਵੀ ਮੈਂ ਵੀ ਜਿਹੜੀ ਚੂਰੀ ਕੁੱਟ ਕੇ ਬਣਾ ਕੇ ਖਾ ਲਾਂ। ਅਤੇ ਚਾਹ ਅਸੀਂ ਪਹਿਲਾਂ ਹੀ ਪੀ ਲਈ ਸੀਗੀ। ਚਾਹ ਤਾਂ ਅਸੀਂ ਤਕਰੀਬਨ ਜਿਹੜੀ 2:15 ਵਜੇ ਕਰ ਲੈਂਦੇ ਹੁੰਦੇ ਹਾਂ ਦੁਪਹਿਰ ਵਾਲੀ ਚਾਹ, ਇੱਕ ਅਸੀਂ ਬਸ 10:30 ਕਰ ਲੈਂਦੇ ਹੁੰਦੇ ਚਾਹ। ਪਹਿਲਾਂ ਨਹੀਂ, ਵੈਸੇ ਅਸੀਂ 10:30 11 ਵਜੇ ਚਾਹ ਕਰਦੇ ਸੀ, ਪਰ ਹੁਣ ਨਾ ਕਈ ਦਿਨ ਹੋ ਗਏ ਹਰ ਉਹਦੇ ਪਾਪਾ ਕਹਿੰਦੇ ਵੀ ਨਹੀਂ ਚਾਹ ਕਰ ਲਓ ਇਸ ਵੇਲੇ ਰੋਟੀ ਤੋਂ ਬਾਅਦ। ਅਤੇ ਇਹ ਅੱਧਾ ਗੁੜ ਬਚ ਗਿਆ ਸੀਗਾ, ਇਹ ਮੈਂ ਡੱਬੇ 'ਚ ਹੀ ਪਾ ਦੂੰਗੀ। ਅਤੇ ਇਸ ਤਰ੍ਹਾਂ ਕੱਪੜੇ 'ਚ ਪਾ ਕੇ ਜਿਹੜਾ ਮੈਂ ਗੁੜ ਡਲੀਆਂ ਕੁੱਟ ਲਈਆਂ ਸੀ, ਅਤੇ ਰੋਟੀ ਗਰਮ ਹੋਈ ਜਾਂਦੀ ਸੀ। ਮੈਂ ਕਿਹਾ ਚਲੋ ਮੈਂ ਫਰਿੱਜ 'ਚੋਂ ਜਿਹੜਾ ਘਿਓ ਲੈ ਆਵਾਂ। ਅਤੇ ਘਿਓ ਨੂੰ ਮੈਂ ਇਸ ਤਰ੍ਹਾਂ ਨਾ, ਇਹ ਘਰ ਦਾ ਬਣਿਆ ਹੋਇਆ ਘਿਓ ਹੈ ਜਿਹੜਾ ਗੜਬੀ 'ਚ ਹੈ, ਬਾਕੀ ਮੁੱਲ ਦਾ ਘਿਓ ਵੀ ਲਿਆਉਣੇ ਹੁੰਦੇ ਆ ਘਰੇ, ਪਰ ਜਿੰਨਾ ਕੁ ਬਣਿਆ ਹੁੰਦਾ ਘਿਓ ਅਤੇ ਉਹ ਇਸ ਤਰ੍ਹਾਂ ਮੈਂ ਗੜਬੀ 'ਚ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ, ਇਕੱਠਾ ਕਰ ਲੈਂਦੀ ਹੁੰਦੀ ਹਾਂ ਘਰੇ ਥੋੜ੍ਹਾ ਜਿਹਾ। ਅਤੇ ਇਹਨੂੰ ਮੈਂ ਗਰਮ ਕਰੂੰਗੀ ਹੁਣ, ਅਤੇ ਗਰਮ ਕਰਕੇ ਅਤੇ ਮੈਂ ਤਵੇ 'ਤੇ ਧਰਤੀ ਸੀ ਗੜਬੀ, ਪਰ ਮੈਨੂੰ ਸੇਕ ਨਹੀਂ ਲੱਗਦਾ ਸੀਗਾ ਗੜਬੀ ਨੂੰ। ਅਤੇ ਮੈਂ ਕਿਹਾ ਮੈਂ ਚਲੋ ਡਾਇਰੈਕਟ ਜਿਹੜਾ ਗੈਸ 'ਤੇ ਗੜਬੀ ਧਰ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚੂਰੀ ਕੁੱਟ ਕੇ ਹਰਫ ਨੂੰ ਦੇ ਦਿੰਦੀ ਹਾਂ। ਕਈ ਵਾਰ ਹਰਫ ਨੂੰ ਜਦੋਂ ਸ਼ਾਮ ਨੂੰ ਵੀ ਭੁੱਖ ਲੱਗਦੀ ਹੈ ਤਾਂ ਡਿਨਰ ਦੇ ਟਾਈਮ ਵੀ ਹਰਫ ਕਈ ਵਾਰ ਚੂਰੀ ਕਟਵਾ ਲੈਂਦਾ ਹੁੰਦਾ, ਕਹਿੰਦਾ ਮੰਮਾ ਮੈਨੂੰ ਚੂਰੀ ਕੁੱਟ ਕੇ ਦੇ ਦਿਓ। ਅਤੇ ਹੁਣ ਨਾ ਚੂਰੀ ਕੁੱਟਦੀ ਦਾ ਮੇਰਾ ਵੀ ਦਿਲ ਕਰਨ ਲੱਗ ਗਿਆ ਵੀ ਮੈਂ ਵੀ ਚੂਰੀ ਖਾ ਲਾਂ, ਇਸ ਕਰਕੇ ਹੈ ਜਿਹੜੀ ਮੈਂ 1.5 ਕੁ ਰੋਟੀ ਵੱਧ ਹੀ ਪਾ ਲਈ ਵਿੱਚ। ਵੈਸੇ ਤਾਂ ਹਰਫ ਨੇ ਕਿਹਾ ਸੀ ਮੰਮਾ ਮੈਨੂੰ ਫਿਰ 1 ਰੋਟੀ ਦੀ ਚੂਰੀ ਕੁੱਟ ਦੇ। ਅਤੇ ਇਹ ਲਾਲ, ਐਤਕੀ ਅਸੀਂ ਲਾਲ ਗੁੜ ਲੈ ਕੇ ਆਂਦਾ ਸੀਗਾ, ਲਾਲ ਜਿਹੜੀਆਂ ਗੁੜ ਦੀਆਂ ਡਲੀਆਂ ਹੁੰਦੀਆਂ ਨੇ ਉਹ ਗੁੜ ਮਿਲਿਆ ਸੀ ਸਾਨੂੰ ਪਿਛਲੀ ਟਾਈਮ, ਜਿਹੜਾ ਮੈਂ ਤੁਹਾਨੂੰ ਉਸ ਵੀਡੀਓ 'ਚ ਦਿਖਾਇਆ ਸੀ ਉੱਦਾਂ ਉਹ ਵਾਲਾ ਗੁੜ ਸੀ। ਵੈਸੇ ਉਹ ਵੀ ਗੁੜ ਵਧੀਆ ਸੀ, ਪਰ ਉਹਦੇ ਨਾਲ ਨਾ ਚਾਹ ਦਾ ਰੰਗ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਸੀਗਾ, ਵੀ ਦੁੱਧ ਵਾਲਾ ਪੈਂਦਾ ਸੀ ਚਾਹ 'ਚ, ਅਤੇ ਇਹਦੇ ਨਾਲ ਵੀ ਥੋੜ੍ਹੀ ਜਿਹੀ ਚਾਹ ਜ਼ਿਆਦਾ ਲਾਲ ਜਿਹੇ ਰੰਗ ਦੀ ਬਣ ਜਾਂਦੀ, ਅਤੇ ਦੁੱਧ ਇਹਦੇ 'ਚ ਵੀ ਜ਼ਿਆਦਾ ਪੈਂਦਾ। ਅਤੇ ਮੈਂ ਇੱਧਰ ਮੈਂ ਕਿਹਾ ਹਰਫ ਨੂੰ ਚਲੋ ਮੈਂ ਵੀ ਚੂਰੀ ਕੁੱਟ ਦਿਆਂ। ਅਤੇ ਉਸ ਤੋਂ ਬਾਅਦ ਇਹ ਵੀਡੀਓ ਤਾਂ ਮੈਂ ਪ੍ਰੋਪਰ ਬਣਾ ਲਈ ਸੀ ਜੀ ਪੂਰੀ, ਪਰ ਮੇਰਾ ਜਿਹੜਾ ਟਰਾਈਪੋਡ ਸੀਗਾ ਵੀ ਜਿਹਦੇ 'ਚ ਮੈਂ ਕੈਮਰਾ ਹੋਲਡਰ ਮੇਰਾ ਵੀਡੀਓ ਬਣਾਉਣੀ ਹੁੰਦੀ ਹੈ, ਉਹ ਵੀ ਮੇਰਾ ਟੁੱਟ ਗਿਆ। ਬਸ ਮੈਂ ਵੀਡੀਓ ਹਜੇ ਅੱਧੀ ਸ਼ੂਟ ਕਰਨੀ ਸੀ ਜਿਹੜੀ ਕਿ ਮੈਂ ਨਹੀਂ ਪਾਈ, ਅਤੇ ਮੈਂ ਤਾਂ ਵੀਡੀਓ ਬਣਾਈ ਨਹੀਂ ਗਈ ਕਿਉਂਕਿ ਮੇਰਾ ਜਿਹੜਾ ਟਰਾਈਪੋਡ ਹੈ ਉਹ ਟੁੱਟ ਗਿਆ ਅਚਾਨਕ ਹੀ। ਮੈਂ ਬਸ ਫੋਨ ਹੈ ਜਿਹੜਾ ਹੋਲਡ ਕਰਨ ਲੱਗੀ ਉਹਦੇ ਵਿੱਚ, ਅਤੇ ਉਹ ਅਚਾਨਕ ਹੀ ਟੁੱਟ ਗਿਆ। ਵੈਸੇ ਨਾ ਬਹੁਤ ਟਾਈਮ ਹੋ ਗਿਆ ਸੀ ਉਹਨੂੰ ਲਿਆਂਦੇ ਨੂੰ, ਪਰ ਉਹ ਹਜੇ ਵੀ ਮੈਂ ਫੈਵੀਕਵਿਕ ਨਾਲ ਕੋਸ਼ਿਸ਼ ਕਰੂੰਗੀ ਵੀ ਮੈਂ ਉਹਨੂੰ ਜੋੜ ਲਾਂ। ਅਤੇ ਮੈਂ ਫਾਲਤੂ ਪੈਸੇ ਨਹੀਂ ਐਵੇਂ ਚੀਜ਼ਾਂ 'ਤੇ ਲਾਉਂਦੀ ਹੁੰਦੀ, ਕਿਉਂਕਿ ਜਦੋਂ ਘਰੇ ਸਰਦਾ ਆਪਣਾ ਇੰਨੇ ਕੁ ਮਤਲਬ ਸੋਚੂੰਗੀ ਦੇਖੂੰਗੀ ਵੀ ਮਤਲਬ ਸੋਚੂੰਗੀ ਨਹੀਂ ਕਹੂੰਗੀ ਵੀ ਦੇਖੂੰਗੀ, ਜੇ ਫੈਵੀਕਵਿਕ ਨਾਲ ਜੁੜ ਗਿਆ ਉਹਦਾ ਕੋਈ ਹੱਲ ਹੋ ਗਿਆ ਤਾਂ ਜ਼ਰੂਰ ਹੈ। ਫਿਰ ਐਂ ਵੀ ਹੈਗਾ ਵੀ ਕਿਤੇ ਹੈ ਨਾ ਮੈਂ ਥੋੜ੍ਹੇ ਜਿਹੇ ਪੈਸਿਆਂ ਦਾ ਬਚਾਅ ਕਰਦੀ ਅਤੇ ਵੀ ਮੈਂ ਫੈਵੀਕਵਿਕ ਨਾਲ ਉਹਨੂੰ ਜੋੜ ਲਾਂ, ਅਤੇ ਉਹਦੇ ਵਿੱਚ ਜਿਹੜਾ ਫਿਰ ਮੈਂ ਜਦੋਂ ਆਪਦਾ ਫੋਨ ਲਗਾਵਾਂ ਅਤੇ ਮੇਰਾ ਫੋਨ ਨੀਚੇ ਡਿੱਗ ਜੇ ਅਤੇ ਉਹ ਟੁੱਟ ਜੇ, ਇਹ ਵੀ ਹੋ ਸਕਦਾ ਮੇਰਾ ਜ਼ਿਆਦਾ ਨੁਕਸਾਨ ਹੋ ਸਕਦਾ। ਮੈਂ ਸੋਚੀ ਜਾਂਦੀ ਸੀ ਬੈਠੀ, ਮੈਂ ਕਿਹਾ ਵੀ ਫੈਵੀਕਵਿਕ ਨਾਲ ਜੇ ਤਾਂ ਉਹ ਚੰਗੀ ਤਰ੍ਹਾਂ ਉਹਦੀ ਪੂਰੀ ਮਜ਼ਬੂਤੀ ਬਣ ਗਈ ਫਿਰ ਤਾਂ ਠੀਕ ਹੈ, ਨਹੀਂ ਮੈਨੂੰ ਫਿਰ ਨਵਾਂ ਲਿਆਉਣਾ ਹੀ ਪਊਗਾ, ਨਵੇਂ ਦੇ ਤਾਂ ਪੈਸੇ ਲਾਉਣੇ ਹੀ ਪੈਣਗੇ। ਹੁਣ ਲਾਸਟ ਚਾਂਸ ਹੀ ਹੁੰਦਾ ਆਪਣੇ ਕੋਲ, ਜਦੋਂ ਕੋਈ ਚੀਜ਼ ਇਸ ਤਰ੍ਹਾਂ ਨਹੀਂ ਆਪਾਂ ਨੂੰ ਸਰਦਾ ਫਿਰ ਤਾਂ ਆਪਾਂ ਨੂੰ ਨਵੀਂ ਖਰੀਦਣੀ ਪੈਂਦੀ ਆ। ਅਤੇ ਇੱਧਰ ਮੈਂ ਚੂਰੀ ਕੁੱਟ ਲਈ ਸੀਗੀ, ਹਰਫ ਚਮਚ ਨਾਲ ਖਾ ਲੂਗਾ ਅਤੇ ਮੈਂ ਵੀ ਖਾਊਂਗੀ, ਹਜੇ ਪਤਾ ਨਹੀਂ ਮੈਨੂੰ ਕਹਦੇ ਵੀ ਮੰਮਾ ਮੈਂ ਇਕੱਲਾ ਖਾਊਂਗਾ। ਵੈਸੇ ਮੇਰਾ ਦਿਲ ਬਹੁਤ ਕਰੀ ਜਾਂਦਾ ਚੂਰੀ ਖਾਣ ਨੂੰ। ਚਲੋ ਪਹਿਲਾਂ ਵੀ ਹਰਫ ਨੂੰ ਖਾ ਲੈਣ, ਪੇਟ ਭਰ ਲੈਣ, ਅਤੇ ਦੇਖੋ ਜੀ ਤੁਸੀਂ ਵੀ ਖਾ ਲਓ ਸਾਰੇ ਜਾਣੇ, ਬਹੁਤ ਟੇਸਟੀ ਚੂਰੀ ਬਣੀ ਆ। ਅਤੇ ਚਲੋ ਆਪਾਂ ਚੱਲਦੇ ਹਾਂ ਜੀ ਰੂਮ ਦੇ ਵਿੱਚ। ਹਰਫ TV ਦੇਖੀ ਜਾਂਦਾ, ਆਪਦੇ ਕਾਰਟੂਨ ਦੇਖੀ ਜਾਂਦਾ, ਅਤੇ ਮੈਂ ਚੂਰੀ ਲੈ ਕੇ ਚੱਲਦੀ ਹਾਂ। ਅਤੇ ਆਹ ਪਿਆ ਇੱਧਰ TV ਦੇਖੀ ਜਾਂਦਾ ਸੀਗਾ। ਵੈਸੇ ਤਾਂ ਬੱਚਿਆਂ ਨਾਲ ਖੇਡ ਲਿਆ ਸੀ ਸੁਬਾਹ, ਅਤੇ ਖੇਡ ਕੇ ਹਟਿਆ ਸੀਗਾ, ਅਤੇ ਹੁਣ ਬਸ ਇਸ ਵੇਲੇ ਕੋਈ ਹੈ ਨਹੀਂ ਸੀ ਬੱਚਾ ਬਾਹਰ, ਅਤੇ ਇੱਕ ਜਿਹੜਾ ਇਹਦਾ ਫਰੈਂਡ ਆ ਉਹ ਆਪਦੇ ਨਾਨਕੇ ਗਿਆ ਹੋਇਆ ਸੀ 2-3 ਦਿਨਾਂ ਦਾ, ਅਤੇ ਇੱਧਰ ਖਾਈ ਜਾਂਦਾ ਸੀ। ਮੈਂ ਵੀ ਵਿੱਚੋਂ ਲਈ ਸੀ ਚੂਰੀ, ਮੈਂ ਕਿਹਾ ਹਰਫ ਮੈਂ ਥੋੜ੍ਹੀ ਜਿਹੀ ਲੈ ਲਾਂ ਖਾਣ ਨੂੰ, ਕਹਿੰਦਾ ਲੈ ਲਾ ਮੰਮਾ। ਪਹਿਲਾਂ ਨਹੀਂ ਦੀ ਆਦਤ ਹੀ ਆ, ਪਹਿਲਾਂ ਇਹਦੇ ਤੋਂ ਕੋਈ ਵੀ ਚੀਜ਼ ਲੈ ਲਈ ਨਾ ਪਹਿਲਾਂ ਤਾਂ ਇਹ ਵੈਸੇ ਉੱਥੋਂ ਜੇ ਕਹਿ ਦੂਗਾ ਮੰਮਾ ਨਹੀਂ ਮੈਨੂੰ ਖਾ ਲੈਂਦੇ ਮੰਮਾ ਨਹੀਂ, ਪਰ ਬਾਅਦ ਵਿੱਚ ਫਿਰ ਜਦੋਂ ਮੈਂ ਕਹਿੰਦੀ ਚੱਲ ਠੀਕ ਆ ਪੁੱਤ
ਤੂੰ ਖਾ ਲਾ। ਫਿਰ ਕਹ ਤੂੰ ਨਹੀਂ ਮੰਮਾ ਲੈ ਲਾ ਮੰਮਾ ਲੈ ਲਾ। ਹੁਣ ਵੀ ਇੱਥੇ ਮੈਂ ਨਾ ਥੋੜ੍ਹੀ ਜਿਹੀ ਖਾ ਲਈ ਸੀ ਚੂਰੀ ਅਤੇ ਆਪ ਖਾਈ ਜਾਂਦਾ ਸੀ ਅਤੇ ਮੈਂ ਇੱਕ ਅੱਧੀ ਵਾਰ ਖਾ ਲਈ ਸੀ ਅਤੇ ਫਿਰ ਮੈਨੂੰ ਬਾਅਦ 'ਚ ਆਪ ਹੀ ਤੁਸੀਂ ਦੇਖਿਓ ਅੱਗੇ ਮੈਨੂੰ ਆਪ ਹੀ ਫੜਾਊਗਾ ਅਤੇ ਮੈਨੂੰ ਆਪ ਹੀ ਫੜਾਉਂਦਾ ਮੰਮਾ ਲੈ ਇੰਨੀ ਕੁ ਹੋਰ ਖਾ ਲਾ ਮੰਮਾ ਤੂੰ ਐਂ ਖਾ ਲਾ। ਕਈ ਵਾਰ ਅਸੀਂ TV ਸ਼ੋਅ ਵੀ ਕੋਈ ਦੇਖਦੇ ਹੁੰਦੇ ਹਾਂ ਅਤੇ ਮੈਂ ਆਪਣਾ ਕੋਈ ਸ਼ੋਅ ਦੇਖਣ ਨੂੰ ਕਹਿ ਦਿਆਂ ਇਹਨੂੰ ਵੀ ਹਰਫ ਤੂੰ ਕਾਰਟੂਨ ਨਾ ਦੇਖ ਅਤੇ ਵੀ ਮੈਨੂੰ ਦੇਖ ਲੈਂਦੇ ਸੀਰੀਅਲ ਕੋਈ ਜਾਂ ਮੈਨੂੰ ਕੋਈ ਸ਼ੋਅ ਦੇਖ ਲੈਂਦੇ। ਪਹਿਲਾਂ ਤਾਂ ਕਹਿ ਦੂਗਾ ਮੰਮਾ ਨਹੀਂ ਮੈਂ ਆਪਦੇ ਕਾਰਟੂਨ ਦੇਖਣੇ, ਬਾਅਦ 'ਚ ਕਹਿ ਦੂ ਲਾਏ ਫਿਰ ਠੀਕ ਹੈ ਮੰਮਾ ਤੇਰਾ ਜੀਅ ਕਰਦਾ ਦੇਖਣ ਨੂੰ ਲਾਏ ਮੰਮਾ ਤੂੰ ਦੇਖ ਲੈ ਰਿਮੋਟ ਮੈਨੂੰ ਫੜਾ ਦੂਗਾ ਐਂ ਕਰਦਾ ਹੁੰਦਾ। ਅਤੇ ਇੱਧਰ ਫਿਰ ਅਸੀਂ ਪੰਜਾਬੀ ਮੂਵੀ ਲਾ ਲਈ ਸੀਗੀ ਅਤੇ ਉਹ ਦੇਖਣ ਲੱਗ ਗਏ ਸੀ ਮੈਂ ਅਤੇ ਹਰਫ। ਅੱਜ ਨਾ ਮੈਂ ਥੋੜ੍ਹਾ ਜਿਹਾ ਫਰੀ ਹੋ ਗਈ ਸੀ ਕੰਮ ਧੰਦਾ ਨਿਬੇੜ ਕੇ, ਮੈਂ ਨਾ ਘਰ ਦੇ ਕੰਮ ਧੰਦੇ ਆ ਜਿਹੜੇ ਸਦਿਆਂ ਹੀ ਨਿਬੇੜਤੇ ਸੀਗੇ। ਅੱਜ ਮੈਂ ਮਤਲਬ ਦੁਪਹਿਰੇ ਵੀਡੀਓ ਹੈ ਜਿਹੜੀ ਆਪਦੀ ਉਹ ਇੱਕ ਚੈਨਲ ਵਾਸਤੇ ਤਾਂ ਵੀ ਸ਼ੂਟ ਕਰ ਲਈ ਸੀਗੀ, ਪਹਿਲਾਂ ਕਰਕੇ ਰੱਖੀ ਉਹਦਾ ਅਜੇ ਤੱਕ ਤੁਹਾਡੇ ਤੱਕ ਨਹੀਂ ਪਹੁੰਚਣੀ ਉਹ ਦੂਜੇ ਚੈਨਲ ਵਾਸਤੇ। ਮੇਕਅੱਪ ਵਾਲੀ ਵੀਡੀਓ ਵੀ ਮੈਂ ਸ਼ੂਟ ਕੀਤੀ ਸੀਗੀ, ਉਹ ਅੱਜ ਮੈਂ ਸ਼ਾਮ ਨੂੰ ਸ਼ੂਟ ਕੀਤੀ ਹੈ। ਪਹਿਲਾਂ ਮੈਂ ਇੱਕ ਸੁਬਾਹ ਸ਼ੂਟ ਕੀਤੀ ਸੀ ਵੀਡੀਓ, ਉਸ ਤੋਂ ਬਾਅਦ ਮੈਂ ਸ਼ਾਮ ਨੂੰ ਸ਼ੂਟ ਕਰ ਲਈ ਸੀਗੀ ਵੀਡੀਓ। ਉਹ ਮੈਂ ਹੁਣੇ ਅਪਲੋਡ ਕਰਕੇ ਸ਼ੂਟ ਕਰਕੇ ਉਹਦੇ 'ਤੇ ਅਪਲੋਡ ਕਰਕੇ ਹਟੀ ਹਾਂ ਚੈਨਲ 'ਤੇ। ਅਤੇ ਆਹ ਵੀ ਵੀਡੀਓ ਹੁਣ ਮੈਂ ਸ਼ੂਟ ਕਰ ਰਹੀ ਹਾਂ ਅਤੇ ਇਹਦੇ 'ਚ ਵੀ ਬਸ ਘੰਟੇ ਤੱਕ ਹੀ ਆਵਾਜ਼ ਲਗਾ ਕੇ ਜਿਹੜਾ ਵੋਇਸ ਓਵਰ ਕਰਕੇ ਤੁਹਾਡੇ ਤੱਕ ਪਹੁੰਚਾ ਦੂੰਗੀ। ਅਤੇ ਮੈਨੂੰ ਕਹਿੰਦਾ ਨਾ ਮੰਮਾ ਮੈਨੂੰ ਲੱਡੂ ਬਣਾ ਕੇ ਦੇ ਇਸ ਤਰ੍ਹਾਂ, ਅਤੇ ਫਿਰ ਮੈਂ ਲੱਡੂ ਬਣਾ ਕੇ ਦੇਵਾਂਗੀ। ਇਹ ਨਾ ਗੁੜ ਦੇ ਵਿੱਚ ਕੁਛ ਥੋੜ੍ਹਾ ਜਿਹਾ ਐਕਸਟਰਾ ਚੀਜ਼ਾਂ ਹੀ ਆ ਜਾਂਦੀਆਂ ਨਾ, ਅਤੇ ਉਹ ਸੀਗਾ ਜਿਵੇਂ ਗੱਟੇ ਦਾ ਆਪਾਂ ਕਹਿ ਦਈਏ ਧਾਗਾ ਜਿਹਾ ਹੁੰਦਾ। ਅਤੇ ਇੱਧਰ ਮੈਂ ਲੱਡੂ ਬਣਾ ਕੇ ਦੇਤੇ, ਮੈਂ ਕਿਹਾ ਆਹ ਜਿਹੜਾ ਹਰਫ ਰਹਿ ਗਈ ਚੂਰੀ ਇਹਦਾ ਵੀ ਲੱਡੂ ਬਣਾ ਦਿਆ, ਕਹਿੰਦਾ ਹਾਂ ਮੰਮਾ ਇਹਦਾ ਵੀ ਲੱਡੂ ਬਣਾ ਦੇ। ਅਤੇ ਇਸ ਤਰ੍ਹਾਂ ਬਸ ਖਾ ਲੂਗਾ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਮੈਨੂੰ ਦੁੱਧ ਗਰਮ ਕਰਕੇ ਦੇ ਦੂੰਗੀ ਥੋੜ੍ਹਾ ਜਿਹਾ, ਅਤੇ ਵੈਸੇ ਇਹਦੀ ਮਰਜ਼ੀ ਹੈ ਜੇ ਤਾਂ ਇਹਨੇ ਪੀਣਾ ਹੁੰਦਾ ਤਾਂ ਪੀ ਲੈਂਦਾ, ਨਹੀਂ ਇਹ ਪੀਂਦਾ ਹੀ ਨਹੀਂ, ਸ਼ਾਮ ਨੂੰ ਪੀਂਦਾ ਦੁੱਧ ਅਤੇ ਸੁਬਾਹ ਵੀ ਨਹੀਂ ਪੀਂਦਾ। ਅਤੇ ਕਈ ਮੈਨੂੰ ਕਮੈਂਟਸ ਵੀ ਆਉਂਦੇ ਵੀ ਤੁਸੀਂ ਬੱਚੇ ਨੂੰ ਹੈ ਜਿਹੜੀ ਚਾਹ ਨਾ ਦਿਆ ਕਰੋ ਵੀ ਦੁੱਧ ਦਿਆ ਕਰੋ, ਪਰ ਜੀ ਇਹ ਦੁੱਧ ਪੀਂਦਾ ਹੀ ਨਹੀਂ, ਇਹ ਦੁੱਧ ਬਿਲਕੁਲ ਵੀ ਬਸ ਸ਼ਾਮ ਨੂੰ ਵੀ ਬਰਿਆਤ ਰਿਆ ਕੇ ਵੀ ਪੀਂਦਾ ਗਾ। ਅਤੇ ਬਸ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਨੂੰ ਕੋਲੇ ਬਿਠਾ ਕੇ ਜਿਹੜੀ ਰੋਟੀ ਖਵਾ ਦਿਆਂ, ਦਾਲ ਵੀ ਮੈਨੂੰ ਚਮਚੇ ਨਾਲ ਵੀ ਕੋਲੇ ਬਿਠਾ ਕੇ ਖਵਾਉਂਦੀ ਹੁੰਦੀ ਹਾਂ। ਹੁਣ ਪਿਛਲੇ ਕਾਫੀ ਦਿਨਾਂ ਤੋਂ ਤੁਹਾਡੇ ਤੱਕ ਬਲੌਗ ਵੀ ਹੈ ਜਿਹੜੇ ਥੋੜ੍ਹੇ ਆ ਰਹੇ ਆ, ਅਤੇ ਮੈਂ ਨਾ ਇੰਨਾ ਵੀ ਸ਼ੂਟ ਨਹੀਂ ਕਰਦੀ ਹੁੰਦੀ ਕਿਉਂਕਿ ਜਿਹੜਾ ਹਰਫ ਦਾ ਹੋਮਵਰਕ ਹੈ ਉਹ ਵੀ ਦੁਬਾਰਾ ਆਉਣ ਲੱਗ ਗਿਆ ਫੋਨ 'ਤੇ। ਪਹਿਲਾਂ ਪੇਪਰ ਹੋ ਗਏ ਸੀ, ਪੇਪਰਾਂ ਤੋਂ ਬਾਅਦ ਨਹੀਂ ਆਇਆ ਸੀ, ਅਤੇ ਹੁਣ ਇਹਦਾ ਹੋਮਵਰਕ ਵੀ ਆ ਜਾਂਦਾ ਉਹ ਵੀ ਇਹਨੂੰ ਕਰਵਾਉਣਾ ਹੁੰਦਾ। ਅਤੇ ਇੱਕ ਮੈਂ ਹੁਣ ਇਹਨੂੰ ਪੂਰਾ ਐਗਜ਼ੈਕਟ ਹੈ ਜਿਹੜਾ ਟਾਈਮ ਦਿੰਦੀ ਹਾਂ ਵੀ ਮੈਂ ਇਹਨੂੰ ਪੂਰਾ ਨਾ ਸੁਬਾਹ ਸ਼ਾਮ ਜਦੋਂ ਵੀ ਮੈਨੂੰ ਰੋਟੀ ਖਵਾਉਣੀ ਹੈ ਮੈਂ ਇਹਨੂੰ ਕੋਲੇ ਬੈਠ ਕੇ ਰੋਟੀ ਖਵਾਉਣੀ ਹੁੰਦੀ ਹਾਂ। ਅਤੇ ਹੁਣ ਮੈਂ ਇਹਨੂੰ ਤੁਹਾਨੂੰ ਇੱਕ ਗੱਲ ਹੋਰ ਦੱਸਣੀ, ਮੈਨੂੰ ਦਹੀਂ ਵੀ ਖਵਾਉਣੀ ਹੈ ਜਿਹੜੀ ਸਟਾਰਟ ਕਰਤੀ ਆ, ਕੋਲੇ ਬੈਠ ਕੇ ਮੈਨੂੰ ਖਵਾਉਣੀ ਹੁੰਦੀ ਹੈਗੀ। ਹੁਣ ਤਾਂ ਇਹ ਆਪ ਹੀ ਖਾ ਲੈਂਦਾ ਹੁੰਦਾ। ਸੋ ਇਸ ਤਰ੍ਹਾਂ ਬੱਚੇ ਨੂੰ ਜੇ ਆਪਾਂ ਪੂਰਾ ਟਾਈਮ ਦੇਣਾ ਪੈਂਦਾ, ਕਿਉਂਕਿ ਮੈਂ ਜੇ ਆਪਦੇ ਕੰਮ ਵੱਲ ਹੀ ਇਕੱਲਾ ਧਿਆਨ ਦੇਈ ਚੱਲਾਂ ਅਤੇ ਮੈਂ ਬੱਚੇ 'ਤੇ ਧਿਆਨ ਨਾ ਦੇਵਾਂ ਫਿਰ ਮਤਲਬ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਜੀ, ਮੈਨੂੰ ਬੱਚੇ 'ਤੇ ਵੀ ਧਿਆਨ ਦੇਣਾ ਪਊਗਾ ਕਿਉਂਕਿ ਇਹਦੀ ਵੀ ਗਰੋਥ ਦੇ ਹੁਣ ਜਿਹੜੇ ਸਾਲ ਹੈ ਆਹੀ ਸਾਲਾਂ 'ਚ ਇਹਦੀ ਗਰੋਥ ਹੋਣੀ ਹੈ। ਸੋ ਇਸ ਕਰਕੇ ਮੈਨੂੰ ਜ਼ਿਆਦਾ ਕੋਈ ਇਸ ਤਰ੍ਹਾਂ ਵੀ ਨਹੀਂ ਹੁੰਦਾ ਵੀ ਮੈਂ ਰੋਜ਼ ਵੀਡੀਓ ਪਾਵਾਂ, ਜਿੱਦਾਂ ਮੈਥੋਂ ਬਣ ਪਾਉਂਦੀ ਹੈ ਵੀਡੀਓ ਮੈਂ ਸ਼ੂਟ ਕਰ ਪਾਉਂਦੀ ਹੈ। ਸੋ ਉਸ ਦਿਨ ਮੈਂ ਜਿਹੜੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਬਾਕੀ ਮੈਂ ਫਿਰ ਹਰਫ ਨੂੰ ਵੀ ਟਾਈਮ ਦੇਣਾ ਗਾ ਨਾ, ਅਤੇ ਇਹਦੀ ਵੀ ਦੇਖਭਾਲ ਕਰਨੀ ਆ, ਘਰ ਦੇ ਵੀ ਕੰਮ ਹੁੰਦੇ ਉਹ ਵੀ ਕਰਨੇ ਆ। ਸੋ ਇਸ ਤਰ੍ਹਾਂ ਇਕੱਲੇ ਜਾਣੇ ਬੰਦੇ ਨੂੰ ਆ ਜਿਹੜਾ ਔਖਾ ਹੋ ਜਾਂਦਾ। ਬਾਕੀ ਤੁਹਾਡੇ ਕਮੈਂਟ ਆਉਂਦੇ ਹੁੰਦੇ ਆ ਵੀ ਦੀਦੀ ਤੁਸੀਂ ਰੋਜ਼ ਵੀਡੀਓ ਸ਼ੇਅਰ ਕਰੋ, ਇਹੀ ਰੀਜ਼ਨ ਹੈ ਜੀ। ਅਤੇ ਇੱਧਰ ਹਰਫ ਆ ਗਿਆ ਸੀ ਬਾਹਰੋਂ ਖੇਡ ਕੇ, ਬਸ ਸਾਈਕਲ ਦੇ ਇੱਕ ਦੋ ਝੂਟੇ ਲੈ ਕੇ ਆਇਆ ਸੀਗਾ, ਅਤੇ ਮੈਂ ਪੰਜਾਬੀ ਮੂਵੀ ਦੇਖੀ ਜਾਂਦੀ ਸੀ, ਬਸ ਬਿਲਕੁਲ ਐਂਡ ਹੀ ਹੋ ਗਿਆ ਸੀਗਾ ਮੂਵੀ ਦਾ। ਅਤੇ ਇੱਧਰ ਮੈਂ ਚੌਲੇ ਕੱਢਣ ਲੱਗ ਗਈ ਸੀ, ਮੈਂ ਕਿਹਾ ਚਲੋ ਮੈਂ ਚੌਲੇ ਕੱਢ ਕੇ ਰੱਖ ਲਾਂ। ਅਤੇ ਪਹਿਲਾਂ ਤਾਂ ਕੱਦੂ ਵੀ ਪਿਆ ਸੀ ਫਰਿੱਜ ਦੇ ਵਿੱਚ, ਅਤੇ ਮੇਰਾ ਇਰਾਦਾ ਸੀਗਾ ਵੀ ਮੈਂ ਕੱਦੂ ਹੈ ਜਿਹੜਾ ਚੀਰ ਕੇ ਧਰ ਲਾਂ। ਫਿਰ ਚੌਲੇ ਪਏ ਸੀ, ਹਰਫ ਦੇ ਪਾਪਾ ਨੂੰ ਆਲੂ ਚੌਲਿਆਂ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ, ਮੈਂ ਕਿਹਾ ਚਲੋ ਅੱਜ ਉਹਨਾਂ ਦੀ ਫੇਵਰੇਟ ਸਬਜ਼ੀ ਬਣਾ ਦਿੰਦੇ ਹਾਂ। ਮੈਂ ਕਿਹਾ ਚਲੋ ਚੌਲੇ ਪਏ, ਵੈਸੇ ਵੀ ਮੈਂ ਕਿਹਾ ਨਾ ਇਹ ਪਏ ਖਰਾਬ ਹੋ ਜਾਣਗੇ, ਅਤੇ ਕੱਦੂ ਹਜੇ ਫਰੈਸ਼ ਜਿਹਾ ਪਿਆ ਸੀਗਾ ਉਹ ਇੰਨਾ ਖਰਾਬ ਨਹੀਂ ਹੋਇਆ ਸੀ, ਅਤੇ ਮੈਂ ਕਿਹਾ ਚਲੋ ਚੌਲੇ ਕੱਢ ਲੈਂਦੇ ਹਾਂ। ਅਤੇ ਵੈਸੇ ਥੋੜ੍ਹਾ ਜਿਹਾ ਅੱਜ ਮੇਰਾ ਮੂਡ ਹੈ ਜਿਹੜਾ ਉਹ ਵੀ ਥੋੜ੍ਹਾ ਜਿਹਾ ਖਰਾਬ ਸੀਗਾ, ਉਹ ਇਸ ਰੀਜ਼ਨ ਕਰਕੇ ਜੀ ਵੀ ਮੈਂ ਔਨਲਾਈਨ ਸ਼ੋਪਿੰਗ ਕੀਤੀ ਸੀਗੀ, ਸਮਾਨ ਮੰਗਾਇਆ ਸੀ ਪਿਛਲੇ 4-5 ਦਿਨਾਂ ਤੋਂ ਮੈਂ ਦੇਖੀ ਜਾਂਦੀ ਸੀ ਵੀ ਮੇਰਾ ਸਮਾਨ ਉਹ ਆਊਗਾ, ਪਰ ਉੱਥੇ ਮੈਂ ਆਪਦਾ ਨੰਬਰ ਵੀ ਦਿੱਤਾ ਸੀਗਾ, ਭਰਿਆ ਸੀ, ਪਰ ਪਤਾ ਨਹੀਂ ਕੀ ਰੀਜ਼ਨ ਜਦੋਂ ਮੈਂ ਖੋਲ੍ਹ ਕੇ ਉਹ ਸਾਈਟ ਚੈੱਕ ਕੀਤੀ ਤਾਂ ਉਹਨਾਂ ਨੇ ਸਮਾਨ ਹੈ ਜਿਹੜਾ ਵਾਪਸ ਮੋੜਤਾ, ਸਾਡੇ ਸਿਟੀ ਤੋਂ ਵਾਪਸ ਮੁੜ ਗਿਆ ਅਤੇ ਮੇਰੇ ਤੱਕ ਪਹੁੰਚਿਆ ਹੀ ਨਹੀਂ। ਅਤੇ ਨਾ ਬਹੁਤ ਜ਼ਿਆਦਾ ਜ਼ਰੂਰੀ ਸਮਾਨ ਸੀਗਾ ਜਿਹੜਾ ਮੈਨੂੰ ਘਰੇ ਚਾਹੀਦਾ ਸੀ, ਮੈਂ ਬਹੁਤ ਖੁਸ਼ ਸੀਗੀ ਵੀ ਮੈਨੂੰ ਇਹ ਸਮਾਨ ਆ ਜਿਹੜਾ ਮਿਲ ਗਿਆ, ਲੋਕਲ ਮਾਰਕੀਟ 'ਚੋਂ ਮੈਨੂੰ ਨਹੀਂ ਮਿਲਿਆ ਸੀ, ਪਰ ਪਤਾ ਨਹੀਂ ਕੀ ਰੀਜ਼ਨ ਜੀ ਉਹਨਾਂ ਨੇ, ਮੈਂ ਉੱਥੇ ਜਦੋਂ ਆਪਦੇ ਔਡਰ ਡਿਟੇਲ ਚੈੱਕ ਕੀਤੀ ਜਾ ਕੇ ਤਾਂ ਉਹ ਸਮਾਨ ਹੈ ਜਿਹੜਾ ਵਾਪਸ ਹੀ ਮੁੜ ਗਿਆ ਸੀਗਾ ਬਿਲਕੁਲ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਆ ਕੇ ਹੁਣ ਸਾਨੂੰ ਐਗਜ਼ੈਕਟ ਇਹ ਨਹੀਂ ਪਤਾ ਸੀਗਾ ਵੀ ਕਿਹੜੇ ਕੁਰੀਅਰ ਸਰਵਿਸ ਕੋਲ ਆਇਆ ਸੀ, ਨਹੀਂ ਤਾਂ ਅਸੀਂ ਉੱਥੇ ਜਾ ਕੇ ਪਤਾ ਕਰ ਲੈਂਦੇ, ਪਰ ਬਿਲਕੁਲ ਵੀ ਮੈਨੂੰ ਜਿਹੜਾ ਇੰਨਾ ਆਈਡੀਆ ਹੈ ਨਹੀਂ ਸੀ ਜੀ। ਚਲੋ ਜੀ ਨੈਕਸਟ ਵੀਡੀਓ ਨਾਲ ਮਿਲਾਂਗੇ ਜੀ, ਥੈਂਕ ਯੂ ਜੀ।